ਅੱਜ ਫਿਰ ਰਾਜਪੂਤ ਨੇ ਲਾ ਲਈ ਬੀਆਰ ਤੇ ਤੁਸੀਂ ਚੈੱਕ ਕਰੋ। ਅੱਜ ਰਸ਼ ਨਹੀਂ ਕਰਨਾ, ਅੱਜ ਕੈਂਪਿੰਗ ਕਰਨੀ। ਤੁਹਾਨੂੰ ਕੈਂਪਿੰਗ ਦੀ ਸਕਿੱਲ ਵਿਖਾਉਂਦੇ ਹਾਂ। ਇੱਥੇ ਮੈਂ ਜਿਵੇਂ ਦੁਬਾਰਾ ਉੱਤੇ ਜਾਣਾ, ਨਾਲ ਹੀ ਦੋ ਬੰਦੇ ਹੋਰ ਉੱਤੇ ਆ ਜਾਂਦੇ ਨੇ। ਉਹਨਾਂ ਦੋਵਾਂ ਦੀ ਹਾਲਤ ਤੇ ਮੰਜੀ ਕੈਸੀ ਠੁਕੀ ਉਹ ਚੈੱਕ ਕਰੋ। Double kill! Bota nela, bota nela, bota nela, bota ਇੱਥੇ ਆ ਘੋੜੇ ਵਾਲਾ ਬੰਦਾ ਮੇਰੇ ਘਰ ਦੇ ਥੱਲੇ ਪਾਸੇ ਕੈਂਪਿੰਗ ਕਰਨ ਲੱਗ ਜਾਂਦਾ ਹੈ ਤੇ ਇਹਨੂੰ ਪਿੱਛੋਂ ਬੰਦੇ ਆ ਕੇ ਮਾਰ ਕੇ ਚਲ ਜਾਂਦੇ ਨੇ। ਫਿਰ ਜਿਹੜਾ ਬੰਦਾ ਇਹਨੂੰ ਮਾਰ ਕੇ ਚਲ ਜਾਂਦਾ ਉਹ ਮੈਨੂੰ ਮਾਰਨ ਦੀ ਕੋਸ਼ਿਸ਼ ਕਰਦਾ, ਲੇਕਿਨ ਨਹੀਂ, ਉਹ ਹਲੇ ਰਾਜਪੂਤ ਨੂੰ ਜਾਣਦਾ ਨਹੀਂ। ਇੱਥੇ ਆ ਥੱਲੇ ਬੰਦੇ ਦੇ ਕੰਮ ਚੈੱਕ ਕਰੋ ਤੁਸੀਂ। ਉਹਨੂੰ ਕੀ ਪਤਾ ਇਸ ਘਰ 'ਚ ਇੱਕ ਥੱਲੇ ਕੈਂਪਰ ਬੈਠਾ ਹੈ, ਇੱਕ ਉੱਤੇ ਬੈਠਾ ਹੈ। Dominating! Unstoppable!
ਮੇਰਾ ਮੁੰਡਾ ਨਹੀਂ ਲੱਭਣ ਡਿਆ। ਮੈਂ ਖਾਣਾ ਲੱਭ ਕੇ ਚੈੱਕ ਕਰ ਰਹੀ ਆ। ਹੈਲੋ